وصلاة وسلام على أمير المؤمنين السيد الأجل والجليل المطهر والشجاع الصديق الأكبر والفاروق الأعظم صاحب المفاخر والمناقب أصل الله الغالب غالب على كل غالب المؤمنين علي بن أبي طالب عليه السلام أقدى إمام نارا هادري وصلاة وسلام على السيدة الجليلة المخدومة عالم غير مولم الذي ثبت علي مصائب لو انها ثبت على الايام سرنا ليا وصلاة وسلام على أوله الطيبين الطاهرين المعصومين ولعنة الله على أعدائهم أجمعين من يومنا هذا إلى يوم الدين أما بعد فقد قال إمام صادق عليه السلام اللهم صل على محمد من بكى أو أبكى أو تباكى على الحسين وجبت له الجنة اللهم صل على محمد وآل محمد وعجل فرجا آل محمد میں پتر ہاں شام قیدی آئے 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 یا زہرا میں پتر ہاں مولا اپنا کرواڑے 15 شوال آئے قیامت کا دن اس امام دی شہادت جس امام دے درس وچ کوئی قید نہیں آمد والا عیسائی ہوئے آمد والا یہودی ہوئے آمد والا یا مسلمان او امام اپنا تعارف کروا رہے نو میں پتر ہاں شام دے قیدی تے جعفر صادق میڈا نام اے ساڈی ذات تے ہن تائیں آیو پائے آدن خالق دے پاک سلام یا زہرا
ਸਾਡੀ ਜ਼ਾਤ ਤੇ ਹੁਣ ਤਾਈ ਪਾਇਆ ਦਿਲ ਖਾਲਿਕ ਦੇ ਪਾਕ ਸਲਾਮ ਸਾਕੂ ਵਿੱਚ ਦਰਬਾਰ ਨਾ ਬੁਲਾਇਆ ਕਰ ਦਿਨਾ ਕਰ ਇਹ ਫੇਲ ਹਰਾਮੇ ਸਾਕੂ ਵਿੱਚ ਬਲਵੇ ਦੇ ਆਇਓ ਯਾਦ ਆਦਨਾ ਇਮਾਮ ਨੂੰ ਇਹ ਬਾਰ ਬਾਰ ਦਰਬਾਰ ਬੁਲਾਉਂਦੇ ਆ ਫਰਮੈਂਦੇ ਨੇ ਸਾਕੂ ਵਿੱਚ ਮਜਮੇ ਦੇ ਸਾਕੂ ਵਿੱਚ ਬਲਵੇ ਦੇ ਆਇਓ ਯਾਦ ਆਂਦੇ ਨਾ ਉਹ ਕਦੀ ਬੂਫਾ ਤੇ ਕਦੀ ਨਾਨਾ ਸ਼ਰੀਅਤ ਦਾ ਬਾਦਸ਼ਾਹ ਪੁੱਤਰ ਫਿਕਾ ਦਾ ਬਾਦਸ਼ਾਹ ਨਾਨਾ ਵੀ ਮੁਹੰਮਦ ਪੁੱਤਰ ਵੀ ਮੁਹੰਮਦ ਨਾਨੇ ਨੂੰ ਵੀ ਸ਼ਹਿਰ ਮਿਲੀ ਪੁੱਤਰ ਨੂੰ ਵੀ ਜ਼ਹਿਰ ਮਿਲੀ ਜੰਨਤੁਲ ਬਕੀ ਵਿੱਚ ਸੈਯਦ ਗੁਰੂ ਸੁਣਦੇ ਬੈਠੇ ਆ ਅਜ਼ਾਦਾਰੋ ਜੰਨਤੁਲ ਬਕੀ ਦੇ ਵਿੱਚ ਜਿਤਨੇ ਵੀ ਮਾਸੂਮ ਤੁਹਾਨੂੰ ਯਾਦ ਹੋਣਾ ਚਾਹੀਦਾ ਜਨਾਬ ਸੈਯਦਾ ਮੌਲਾ ਹਸਨ ਬਾਦਸ਼ਾਹ ਮੌਲਾ ਸੈਯਦ ਸਜਾਦ ਮੌਲਾ ਬਾਕਿਰ ਮੌਲਾ ਜਾਫਰ ਸਾਹਿਬ ਅਜ਼ਾਦਾਰੋ ਜੰਨਤੁਲ ਬਕੀ ਦੀ ਕੋਈ ਵੱਖਰੀ ਤਾਰੀਖ ਜੰਨਤੁਲ ਬਕੀ ਦੇ ਜਿਤਨੇ ਵੀ ਮਾਸੂਮ ਮਦਫੂਨ ਇਹਨਾਂ ਸਾਰਿਆਂ ਆਪਣੇ ਘਰ ਵਿੱਚ ਅੱਗ ਲੱਗਦੀ ਡਿੱਠੀ ਜ਼ਹਿਰ ਮੇਰੇ ਇਮਾਮ ਦੇ ਨਾ ਆਖਰੀ ਹਰਬਾ ਇਸਤਮਾਲ ਪਹਿਲੇ ਮੇਰੇ ਇਮਾਮ ਦੇ ਘਰ ਨੂੰ ਇੰਨਾ ਅੱਗ ਲਾਈ ਅਜ਼ਾਦਾਰੋ ਮੇਰੇ ਇਮਾਮ ਦੀ 10 ਔਲਾਦ ਸਤ ਪੁੱਤਰਾਂ ਤ੍ਰੈ ਧੀਆਂ ਅਜ਼ਾਦਾਰੋ ਜਦਾਂ ਮੇਰੇ ਇਮਾਮ ਦੇ ਘਰ ਨੂੰ ਇੰਨਾ ਅੱਗ ਲਾਈ ਮੌਲਾ ਕਾਜ਼ਮ ਸਮੇਤ ਮੌਲਾ ਜਾਫਰ ਦੀਆਂ ਬਾਕੀ ਪੁੱਤਰਾਂ ਆਪਣੀਆਂ ਭੈਣੀ ਨੂੰ ਅੱਗ ਤੋਂ ਬਚਾਵਣਾ ਸ਼ੁਰੂ ਅਜ਼ਾਦਾਰੋ ਮੌਲਾ ਸਾਦਿਕ ਨੂੰ ਕੋਈ ਵਕਤ ਜੋ ਯਾਦ ਆਏ ਉਚਾਰੁਨਾ ਮੌਲਾ ਸਾਦਿਕ ਬਾਦਸ਼ਾਹ ਮੌਲਾ ਕਾਜ਼ਮ ਰੋ ਕੇ ਫਰਮੈ ਦਿਨ ਬਾਬਾ ਉਚਾਰੁਨਾ ਕਿਉਂ ਅੱਗੇ ਅੱਗ ਜਾਣੇ ਮੈਂ ਜਾਣਾ ਮੈਂ ਅੱਗ ਬੁਝਾ ਗਿਨਸਾ ਅਸੀਂ ਇਕੱਲੇ ਨਹੀਂ ਬਾਬਾ ਅਸੀਂ ਤੇਰੇ ਸੱਤ ਪੁੱਤਰ ਮੌਜੂਦ ਅਕਲ ਮਾਰ ਗਿਆ ਦਿਨ ਕਾਜ਼ਮ ਬਜੜਾ ਗੱਲ ਇਹ ਨਹੀਂ ਮੈਨੂੰ ਕੋਈ ਵਕਤ ਯਾਦ ਆ ਕਾਜ਼ਮ ਬਜੜਾ ਕਦਾ ਸਾਡੇ ਦਾਦੀ ਦੇ ਘਰ ਅੱਗ ਲੱਗੀ ਅੱਜ ਮੇਰੇ ਘਰ ਅੱਗ ਲੱਗੀ ਮੈਨੂੰ ਸਾਰੀ ਅੱਗ ਜਿਹੜੀ ਲੱਗੀ ਹੈ ਮੁਸਲਮਾਨਾਂ ਦੀ ਭੁੱਲ ਗਈ ਹੈ ਮੈਨੂੰ ਸ਼ਾਮੇ ਗਰੀਬਾਂ ਦੀ ਜਦਾਂ ਸ਼ਾਮੇ ਗਰੀਬਾਂ ਨੂੰ ਅੱਗ ਲੱਗੀ ਆਈ ਪੁੱਤਰ ਮਾਰ ਗਏ ਆਏ ਬਿਰਾ ਮਾਰ ਗਏ ਆਏ ਇੱਕਾ ਬਿਮਾਰ ਆਈ ਮੇਰੀ ਸੈਣ ਜਨਾਓ ਬੇਜ਼ੈਨ ਵਿਆਲਿਆ ਕਣ ਦੇ 24 ਸਾਲਾਂ ਦਾ ਸਹੀ ਬਚਾ ਕੇ ਕਦੇ ਸੱਜੇ ਪਾਸੇ ਕਦੇ ਖੱਬੇ ਪਾਸੇ ਕਦੇ ਵੀਰ ਵਾਲੀ ਮਕਤਲ ਵਾਲੇ ਪਾਸੇ ਮੂੰਹ ਕਰਕੇ ਰੋ ਰੋ ਕੇ ਅੱਜ ਆਈ ਤਾਂ ਅਕਬਰ ਚਾਇਆ ਆਇਓ ਬਹੁ ਔਖਾ ਉਹ ਚਾਇਆ ਮੁਸ਼ਕਲ ਮੈਂ ਸਜਾ ਦੇ ਦਮ ਕਦਮ ਤੇ ਮੌਲਾ ਹਸਨ ਬਾਦਸ਼ਾਹ ਜਦਾਂ ਜਨਾਬ ਸੈਯਦਾਂ ਦੇ ਘਰ ਵਿੱਚ ਅੱਗ ਲੱਗੀ ਆਈ ਮੌਲਾ ਹਸਨ ਬਾਦਸ਼ਾਹ ਅੱਗ ਲੱਗਦੀ ਵੇਖਦੇ ਰਹੇ ਮੌਲਾ ਬਾਕਰ ਵੀ ਸ਼ਾਮੇ ਗਰੀਬਾਂ ਦੀ ਅੱਗ ਡਿੱਠੀ
مولا سید سجاد شام غریباں دی اگ لئی مولا جعفر صادق دے گھرے نا اگ لائی ادا دارو اینا آخری حربا اللہ لعنت کرے منصور دوانا علم دے دریا بہامنا لا امام علم دے سمندر بہامنا لا امام حسد دی وجہ توں بادشاہ نے دربار وچ بلایا ادا دارو دسترخان بچھایا دو روایت زہر دے بارے وچ ایک روایت ہے جدا ظلم ہویا میرے امام دی کنڈ تے میرے امام دی کنڈ تے انہ زہر وچ بجیا ہویا تازیانہ مارا ہے امام دی کنڈ زخمی ہو گئی ہے زہر دا سارا اثر جسم میں سرایت کر گئی ہے دوسری روایت آزادار دربار وچ بلایا نے میرے امام میرے امام دے سامنے چند کھجوراں یا چند انگور رکھے اے بے غیرت مدینے دا گورنر دے بادشاہ منصور دوان کی تحفہ بھیجے آزادار جدا خاص تحفہ بھیجے اوے میرا صادق امام رنے اکر بار کیا دن تواڈے مسلماناں وچ کیڑا رواج اے جیندیاں تھیاں یتیم ہون تسا تحفہ سمجھدے ہو تحفہ نہیں میری دھیاں دی یتیمی دا آزادارو بسم اللہ پڑھ کے میرے امام نے ایک دانا منہ وچ پایا میرے امام پڑھے کالو انا للہ اے وا انا الیہ راجعون ٹائم نہیں جو تفصیل میں شہادت بیان کرا آزادارو پہلا دانا میرے امام منہ وچ پایا ہے جگر وچ اگ بلنی شروع ہوئی ہے مولا کاظم اپنی بہنوں دے رلے اپنے گھر وچ موجود ہیں بہنا روایت کریں دیا یا اچانک ساڈا ویر کاظم جلدی دے نال اٹھائے جلدی دے نال ٹرنا شروع کیتا ہے اکر مار گیا دیا اس تو پہلے اسا اپنے ویر نو اتنا جلدی ٹر دیا نہیں ویکھیا اکر مار گیا دیا کاظم ویر کن پیا ویندا اے دشمن زمانہ اے مولا کاظم رنن اکر مار گیا دل کیویں نہ ونجا او میرے بابے نو زہر آوازاں دے میرے بابے نو زہر آزادارو جلدی دے نال میرا امام دربار وچ پہنچے حالت کیڑی ہے ضعیف امام منہ دے بار دربار وچ زمین دے آئے آزادارو کے دماں سوکھے مولا کاظم اپنے بابے نو چائے ہاں دے نال لائے حالت کیڑی ہے آزادارو اے زہر ہلائل عام زہر نہیں آزادارو ایک پس پہلا کام کیتا ہے میرے امام دے جگر دے ٹکڑے ہوئے دوجا کام تاریخ وائے میرے امام دے ہاتھ دیاں تلیاں پھٹ مولا کاظم روایت کریں دن میرے بابے دے پیر دی اتلیاں بھی تھڑ گئیاں آزادارو کے دبوے سو کے بابے نوں نال لا کے ٹرنا شروع کیتے مولا کاظم اکر مار گیا جتھے میرا بابا قدم رکھدا آئی ود قدم چیندے آئے زمین سرخو آوازاں دے کاظم بچڑا میں چاہدا میں پہلے اپنے گھر نہ بن جا پہلے میں نانے دی زری دے آزادارو تاؤں دے پیادا جڈا مل گئی زہر او میرے مولا کو ہو گئی جعفر دا جگار آئے کھائے ہاتھ رکھ رکھ کے دیوارا دے ہو گیا قبر رسول دے آئے مولا صادق روئے اکر مار گیا دن میں کو حسن دا ورسا بسم اللہ بسم اللہ
ਕਰਮਾ ਗਿਆ ਦੇਣ ਮੈਂ ਕੋ ਹਸਨ ਦਾ ਵਿਰਸਾ ਆਇਓ ਮਿਲ ਗਿਆ ਏ ਓ ਮੇਰਾ ਕੋਈ ਕੋਈ ਨਾ ਨਾ ਸਾਏ ਓ ਜਿਹੜਾ ਕਾਜ਼ਮ ਮਈਆ ਤੂੰ ਗਿਣ ਆਵੇ ਓ ਦੇਵੇ ਤਫਾਨ ਦੀ ਕਬਾਰ ਦੀ ਜਾ ਅਦਾਦਾਰੋ ਜਦਾਈ ਮਾਮਾ ਕਹੇ ਗੱਲ ਮੇਰਾ ਮਈਆ ਦਾਵੇ ਨਾ ਨਾ ਮੈਨੂੰ ਕਬਰ ਦੀ ਜਾ ਡੇ ਸੇ ਜਾ ਉਹ ਵੇਲੇ ਜ਼ਰੀਏ ਰਸੂਲ ਕੰਮ ਗਈ ਕਮਰ ਤਾਈ ਨਬੀ ਕਬਰ ਚੋ ਬਾਹਰ ਆਏ ਹਾਲਤ ਕਿਹੜੀ ਏ ਜ਼ੁਲਫਾਂ ਪਰੇਸ਼ਾਨ ਕਿਰੇ ਬਿਆਨ ਚਾ ਗਈ ਪੁੱਤਰ ਦਾ ਮੂੰਹ ਚੁਮਾਸ ਅਗਰ ਮਾਰ ਕੇ ਆਦਰ ਇੰਨਾ ਹਸਨ ਦਾ ਮਈਆ ਮੇਰੇ ਪੁੱਤਰ ਹਸਨਾ ਨੀ ਮਈਆ ਦੀ ਉੱਤੇ ਉਹ ਸੱਤਰ ਤੀਰ ਜਦਾ ਲੱਗੇ ਆਏ ਸਾਦਿਕ ਬਜਰਾ ਇਹ ਤੇਰੇ ਮਈਆ ਤੇ ਵੀ ਤੀਰ ਮਰੇ ਬਿਸਮਿਲਾ ਪੜ੍ਹ ਕੇ ਆਪਣੀ ਮਾਂ ਆਪਣੀ ਦਾਦੀ ਦੇ ਕੋਲ ਜੰਨਤੁਲ ਬਕੀ ਲਗਾਵੇ ਆਵਾਜ਼ਾਂ ਦੇ ਮੇਰੇ ਕੋਲ ਆ ਕੇ ਦੁਬਾਰਾ ਸ਼ਹੀਦ ਮੇਰੇ ਕੋਲ ਆ ਕੇ ਦੁਬਾਰਾ ਸ਼ਹੀਦ ਨਾ ਹੋ ਰੁਨਾ ਰਸੂਲ ਰੋ ਰੋ ਕੇ ਅੱਜ ਨੇ ਬੁਨਿਆਦ ਹੈ ਜ਼ੁਲਾ ਮਦੇ ਪਾਣੀ ਦੀ ਉਹ ਤਾਰੀਖ ਦੋਹਰੇ ਸਲਾ ਗੱਲ ਇੱਥਾਂ ਨਹੀਂ ਮੁੱਕਣੀ ਉਹ ਤੇਰੇ ਕਾਜ਼ਮ ਕੋ ਉਹ ਬਗਦਾਦ ਚ ਕੈਦ ਗਰੀਬ ਨੂੰ ਨਾਲ ਲੈ ਕੇ ਮੋਲਾ ਕਾਜ਼ਮ ਆਪਣੇ ਘਰ ਵਿੱਚ ਆਏ ਦੀਆਂ ਹਾਲਤ ਰਿੱਠੀਏ ਕੋਈ ਦੀ ਬਾਬੇ ਦੇ ਕਦਮਾਂ ਤੇ ਜੜ ਪਈਏ ਕੋਈ ਦੀ ਬਾਬੇ ਦਾ ਸਾਧ ਵਧੀਏ ਆਵਾਜ਼ਾਂ ਦੇ ਸਾਧਕ ਬਚੜਾ ਮੈਨੂੰ ਇੱਕ ਜਾਮ ਪਾਣੀ ਦਾ ਦੇ ਜ਼ਹਿਰ ਮਿਲੇ ਉਬੂਤਰੇ ਡਾਡੇ ਲਗ ਸਾਧਕ ਬਚੜਾ ਮੈਨੂੰ ਇੱਕ ਜਾਮ ਪਾਣੀ ਦਾ ਦੇ ਕਾਜ਼ਮ ਇਮਾਮ ਨੇ ਕੰਬਦੇ ਹੋਇਆ ਹੱਥਾਂ ਨਾਲ ਬਾਬੇ ਨੂੰ ਪਾਣੀ ਦਿੱਤਾ ਏ ਯਾ ਗਰੀਬ ਦਾ ਹੱਥ ਕਮਿਆ ਏ ਜਾਮ ਜ਼ਮੀਨ ਦੇ ਡਹਿ ਮੇਰੇ ਇਮਾਮ ਅਕਰ ਮਾਰ ਗਿਆ ਦਿਲ ਕਾਜ਼ਮ ਬਚੜਾ ਪਾਣੀ ਨਾ ਦੇ ਉਹ ਮੈਨੂੰ ਕੋਈ ਕਰ ਬਲਾ ਦਾ ਗਰੀਬ ਜਿਹੜਾ ਦਾਈ ਜ਼ੈਨਬ ਭੈਣ ਇੱਕ ਗੁੱਡ ਪਾਣੀ ਦਾ ਮਿਲ ਅਲਾਦਾਰੋ ਮੇਰੇ ਇਮਾਮ ਨੂੰ ਖੂਨ ਦੀ ਉਲਟੀ ਆਈਏ ਮੇਰੇ ਇਮਾਮ ਨੂੰ ਜਦਾ ਖੂਨ ਦੀ ਉਲਟੀ ਆਈਏ ਅਲਾਦਾਰੋ ਹਾਲਤ ਕਿਹੜੀ ਏ ਅੱਖੀ ਵਿੱਚ ਖੂਨ ਮੂੰਹ ਵਿੱਚ ਖੂਨ ਹੱਥਾਂ ਦੀਆਂ ਤਲੀਆਂ ਵਿੱਚ ਖੂਨ 72 ਜਿਗਰ ਦਾ ਟੁਕੜਾ ਕਬੀਜ ਗਿਆ ਅਲਾਦਾਰੋ ਮੋਲਾ ਕਾਜ਼ਮ ਕਹੇ ਵੇਲੇ ਬਾਬੇ ਦੇ ਸੱਜੇ ਰੁਖ ਸਾਰੇ ਤੇ ਬੋਸੇ ਦੇ ਦੇਣ ਕਹੇ ਵੇਲੇ ਬਾਬੇ ਦੇ ਖੱਬੇ ਰੁਖ ਸਾਰੇ ਤੇ ਬੋਸੇ ਦੇ ਦੇਣ ਮੇਰੇ ਇਮਾਮ ਨੂੰ ਕੋਈ ਵਕਤ ਜੋ ਯਾਦ ਆਏ ਅਕਲ ਮਾਰ ਗਿਆ ਦੇ ਕਾਜ਼ਮ ਬਜਰਾ ਮੈਂ ਖੁਸ਼ਕਿਸਮਤ ਮੈਂ ਆਪਣੀ ਸ਼ਹਾਦਤ ਦੇ ਵਕਤ ਮੈਂ ਵੇਖ ਲਿਆ ਮੇਰੀਆਂ ਧੀਆਂ ਮੌਜੂਦ ਉਹ ਮੇਰੇ ਪੁੱਤਰ ਮੌਜੂਦ ਆਵਾਜ਼ਾਂ ਦੇ ਕਾਜ਼ਮ ਜਦਾ ਦਾ ਵਲ